हालात ਜਿਹੜੇ ਹਨ ਨਾ ਬਹੁਤ ਖਰਾਬ ਸਨ। ਜਿਹੜੀ ਹਕੀਕਤ ਗੱਲ ਪਾਣੀ ਬਹੁਤ ਤੇਜ਼ ਸੀ। ਜਿਹੜੀ ਹਕੀਕਤ ਗੱਲ ਤੇ ਕਸ਼ਤੀ ਜਿਹੜੀ ਸੀ ਨਾ ਉਹ ਭਾਈਆਂ ਛੋਟੀ ਸੀ। ਸਹੀ ਹੈ। ਤੇ ਜੰਟਾਂ ਜਿਹੜੀਆਂ ਨਾ ਖਲਕਾ ਦੇ ਵਿੱਚ ਬਹੁਤੀ ਪਾਈ 84 ਬੰਦੇ ਆ ਸ਼ਿਪ ਦੇ ਵਿੱਚ ਭਾਈਆਂ ਨੇ ਤੇ ਜਿਹਦੇ ਵਿੱਚੋਂ ਸਡਾਨੀ ਪਾ ਕੇ ਤੇ ਨਾਲ ਮਿਸਰੀ ਪਾ ਕੇ 40 ਜਣੇ ਬੱਚੀਆਂ। ਜਿਹੜੀ ਹਕੀਕਤ ਗੱਲ ਕੋਈ ਕਮ ਤੋਂ ਕਮ 1.5 ਘੰਟਾ ਨਾ ਸਮੁੰਦਰ ਦੇ ਵਿੱਚ ਅੱਲਾ ਨੇ ਬਚਾਇਆ। ਜਿਹੜੀ यूनान कश्ती हादसे में मंडी बहाउद्दीन के कस्बा हीला के 10 नौजवान भी शामिल हैं। लवाकी ने 6 अफराद के जाँ बाक होने की तस्दीक कर दी है। अफसोसनाक हादसे की खबर पर हीला गांव में सफ़े मातम बिछ गई। 4 अफराद लापता। हारून असगर नामी नौजवान को जिंदा रेस्क्यू कर लिया गया।